ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਮਿੰਟ ਚੁੱਪ ਕਰ ਦਿਓ ਵੀਰੇ ਵੀਰ ਜੀ। ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ ਆ ਚੋਰ ਫੜਿਆ ਟਰਾਂਸਫਰਮ ਵਾਲੇ ਨੂੰ, ਤਾਂ ਕਰੋ ਆ ਟਰਾਂਸਫਰਮ 5:30 ਦਿਨੇ। ਆ ਦੇਖੋ ਜੀ ਇੱਕ ਮੁੰਡਾ ਆਹ ਧਰਮ ਕੋਟ ਦਾ ਜੀ, ਇੱਕ ਮੁੰਡਾ ਆਹ ਧਰਮ ਕੋਟ ਦਾ ਜੀ। ਆ ਇਹਨਾਂ ਟਰਾਂਸਫਰਮ ਚੋਰੀ ਕੀਤਾ ਸੀਗਾ ਭਾਜੀ। ਪੱਪੂ ਕਿੱਥੇ? ਆਦਰਸ਼ ਕਲੋਨੀ ਇਹ ਹੈਗੇ ਜੀ ਧਰਮ ਕੋਟ ਦੇ ਜੀ। ਆ ਮੁੰਡਾ ਜੀ ਇੱਕ ਆ ਜੀ, ਤੁਸੀਂ ਆਪਣੇ ਮੂੰਹ ਆਪ ਬੋਲਦੇ ਕਿਹੜੇ ਕਬਾੜੀ ਨੂੰ ਵੇਚ ਕੇ ਆਉਂਦੇ ਤੁਸੀਂ? ਬੱਗਾ ਕਬਾੜੀਆ ਬੋਲਦੇ ਆ ਜੀ ਧਰਮ ਕੋਟ। ਬੱਗਾ ਕਿਹੜੇ ਸ਼ਹਿਰ ਦਾ? ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਾਣੇ? 5-6 ਜਾਣੇ ਆ ਜੀ ਇਹ। ਠੀਕ ਆ, ਬਾਕੀ ਕਿੱਥੋਂ ਦੇ ਆ? ਧਰਮਕੋਟ ਦੇ। ਮੋਟਰਸਾਈਕਲ ਕਿਹਦਾ ਵਾ ਨਾਲ ਜਿਹੜਾ ਵਾ? ਮੋਟਰਸਾਈਕਲ ਬੋਲੋ ਕਿਹਦਾ ਵਾ? ਤੁਹਾਡਾ ਅਰਦਾ ਹੀ ਆ? ਕਿਹਦਾ ਵਾ ਮੋਟਰਸਾਈਕਲ? ਤੇਰਾ ਵਾ ਜਾਂ ਕਿਹਦਾ ਵਾ? ਕਿਹਦੇ ਨਾਂ ਆ? ਕਿਹਦਾ ਵਾ? ਕਿਹਦਾ ਮੋਟਰਸਾਈਕਲ? ਤੁਹਾਡਾ ਆਪਦਾ ਵਾ ਕੇ ਉਹਦਾ ਵਾ ਢਾਬੇ ਵਾਲੇ ਦਾ ਵਾ? ਕਿਹਦਾ ਵਾ? ਮੋਟਰਸਾਈਕਲ ਹੈਗਾ ਜੀ ਟੀਵੀਐਸ ਸੁਜ਼ੂਕੀ ਵਾਲਿਆਂ ਦਾ। ਇਹ ਢਾਬੇ ਤੋਂ ਰੋਟੀ ਖਾਧੀ ਆ, ਢਾਬੇ ਤੋਂ ਮੁੰਡਿਆਂ ਕੋਲ ਚੱਕ ਕੇ ਲਿਆਇਆ ਜਾਂ ਕੀ ਕੀਤਾ ਇਹ ਵੀਰ ਜੀ ਇਹਨਾਂ ਕੋਲ ਤਫਤੀਸ਼ ਕੀਤੀ ਜਾਵੇ। ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ 6 ਬੰਦੇ ਆ ਜੀ ਆਪਣੇ ਆਪ ਚ ਬੋਲਦੇ ਆ ਜੀ, ਇਹ ਟਰਾਂਸਫਾਰਮ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ, ਸਾਡੇ ਤਕਰੀਬਨ ਰੋਜ਼ ਦੇ 5-7 ਟਰਾਂਸਫਾਰਮ ਲੈਂਦੇ ਆ ਜੀ। ਮੂੰਹ ਤਾਂ ਕਰਾ ਦਵੇ ਇਹ ਕਾ ਮੁੰਡਾ, ਹੋਰ ਮੂੰਹ ਤਾਂ ਕਰ ਇਹ ਕਾ ਮੁੰਡਾ ਜਿਹਾ ਦੇਖ ਲਓ ਜੀ। ਤੇਰਾ ਨਾਂ ਕੀ ਬੋਲ? ਦਵਿੰਦਰ ਮੁੰਡਾ ਬੋਲਦਾ ਜੀ, ਨਾਂ ਦਾ ਦਵਿੰਦਰ ਸਿੰਘ ਬੋਲਦੇ। ਡੈਡੀ ਦਾ ਪਿਓ ਦਾ ਨਾਂ ਕੀ ਆ? ਮੰਗਲ ਸਿੰਘ ਜੀ। ਤੇਰਾ ਵੀ ਮਿਸ਼ਾਂਤਰ ਪਿਓ ਦਾ ਨਾਂ ਕੀ ਆ? ਅਜੀਤ ਸਿੰਘ। ਸੱਚ ਬੋਲੀ ਤੂੰ ਅੱਗੇ ਹੋਰ ਕੋਈ ਬੋਲਿਆ ਸੀ? ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ? ਦਰਸ਼ਨਗਰ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ? ਮੈਂ 2-3 ਦਿਨ ਹੀ ਹੋਏ। 2-3 ਦਿਨ ਕਿੰਨੇ ਰਾਜ? ਕਿੰਨੇ ਖੋਲੇ ਅੱਗੇ? ਦੋ ਖੋਲੇ ਜੀ। ਦੂਜਾ ਕਿੱਥੋਂ ਖੋਲਿਆ ਸੀਗਾ? ਮਕੋਦਰ ਤੋਂ ਖੋਲੇ। ਕਿੱਥੋਂ ਗਾ? ਹੁਣ ਤੁਸੀਂ ਦੱਸੋ ਜੀ ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਆ? ਤੁਸੀਂ ਆਪ ਦੱਸ ਦਿਓ। ਜਿਮੀਦਾਰ ਬਹੁਤ ਪਰੇਸ਼ਾਨ ਆ, ਜੇ ਉੱਥੇ ਜਾਂਦੇ ਟਰਾਂਸਫਾਰਮ ਲੈਣ ਵਾਸਤੇ ਤਾਂ 10,000 ਰੁਪਇਆ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ। ਫੇਰ ਜਾ ਕੇ ਟਰਾਂਸਫਰ ਮਿਲਦਾ ਜੀ 5-6 ਦਿਨ ਜਾ ਕੇ ਜੀ। 3-4 ਦਿਨ ਝੋਨੇ ਸੁੱਕਦੇ ਹੋ, ਵੱਖਰੇ ਪੱਠੇ ਸੁੱਕ ਗਏ, ਪਨੀਰੀਆਂ ਸੁੱਕ ਗਈਆਂ ਜੀ। ਆਹ ਦੇਖ ਲਓ ਜੀ ਬੰਦੇ, ਆਹ ਮੋਟਰਸਾਈਕਲ ਚੋਰੀ ਦਾ ਜੀ, ਮੋਟਰਸਾਈਕਲ ਦਾ ਨੰਬਰ ਸਪਲੈਂਡਰ, ਮੋਟਰਲ ਟੀਵੀਐਸ ਸੁਜ਼ੂਕੀ ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ। ਅਸੀਂ ਮੁਲਾਜ਼ਮ ਨੂੰ ਸੱਦਿਆ ਜੀ, ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮ ਦੇ ਹਵਾਲੇ ਕਰਨ। ਆਹ ਦੇਖ ਲਓ ਜੀ ਇਹਨਾਂ ਦੇ ਕੋਈ ਸੱਟ ਫੇਟ ਨਹੀਂ ਜੀ, ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ, ਇਹਨਾਂ ਕੋਈ ਸੱਟ ਫੇਟ ਨਹੀਂ ਆ। ਦੇਖ ਲਓ ਜੀ ਇਹਨੇ ਕਰਤੂਤੀ ਖਾਧੀਆਂ ਜੀ ਆਪਦੀਆਂ। ਅਸੀਂ ਮੁਲਾਜ਼ਮਾਂ ਨੂੰ ਲੱਗਿਆ ਬਦਲਾ। ਇੱਕ ਮਿੰਟ, ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ। ਆਹ ਦੇਖੋ ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ ਇਹ। ਇਹ ਕੰਮ ਹੀ ਇਹਨਾਂ ਦੇ ਇਹ ਆ ਜੀ। ਆਹ ਦੇਖੋ ਕੋਈ ਡਾਕਟਰੀ ਇਲਾਜ ਨਹੀਂ ਗਾ। ਆਹ ਦੇਖ ਲਓ ਜੀ ਕੱਲ ਨੂੰ ਕੋਈ ਇਹਨੂੰ ਹੋਰ ਵੀ ਸਾਹ ਨਹੀਂ ਜ਼ਿੰਮੇਵਾਰ ਹੈਗੇ ਜੀ ਆਪਦੀ ਜਾਨ ਦੇ ਆਪ ਜ਼ਿੰਮੇਵਾਰੀ। ਆਹ ਦੇਖੋ ਜੀ ਆਹ ਕਾਪਰ ਦੇ ਆ ਜੀ ਜਿਹੜੇ ਖੋਲਦੇ ਆ ਜੀ। ਆਹ ਦੇਖੋ ਗੌਰ ਕਰੋ ਜੀ ਨਾਲ ਪੂਰਾ ਜੀ, ਇਹਨਾਂ ਨਾਲ ਦੇ 4 ਬੰਦੇ ਹੋਰ ਆ ਜੀ, ਇਹ ਦੱਸ ਰਿਹਾ ਜੀ। ਇਹਨਾਂ ਨੂੰ ਇਹ ਪੱਕੀ ਨਿਸ਼ਾਨੀ ਆ ਜਾਂ ਧੋਖਾ ਦਾ ਦੂਜਾ ਹਨ ਕਿ ਜੁੜੇ ਆ।